ਸਤਿ ਸ੍ਰੀ ਅਕਾਲ ਜੀ। ਪੰਜਾਬ ਜੌਬਸ ਇਨਫੋ ਚੈਨਲ 'ਚ ਤੁਹਾਡਾ ਸਵਾਗਤ ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਅੱਜ ਇੱਕ ਨਵਾਂ ਜਨਤਕ ਨੋਟਿਸ ਜਾਰੀ ਕੀਤਾ ਗਿਆ ਹੈ। ਆਓ ਹੁਣ ਇਸ ਜਨਤਕ ਨੋਟਿਸ ਬਾਰੇ ਡਿਟੇਲ ਵਿੱਚ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਸ਼ਤਿਹਾਰ ਨੰਬਰ 1721 ਕਲਰਕ 18/2021 ਕਲਰਕ IT 19/2021 ਕਲਰਕ ਲੇਖਾ ਅਤੇ ਇਸ਼ਤਿਹਾਰ ਮਿਤੀ 2/12/15 ਅਧੀਨ ਪ੍ਰਕਾਸ਼ਿਤ ਕਲਰਕਾਂ ਦੀਆਂ ਅਸਾਮੀਆਂ ਦਾ ਟਾਈਪ ਟੈਸਟ ਮਿਤੀ 22 ਜੁਲਾਈ ਤੋਂ ਸ਼ੁਰੂ ਹੋ ਜਾਵੇਗਾ। ਇਸ ਟੈਸਟ ਸੰਬੰਧੀ ਡਿਟੇਲ 'ਚ ਸੂਚਨਾ ਬਾਅਦ ਵਿੱਚ ਬੋਰਡ ਦੀ ਵੈਬਸਾਈਟ ਤੇ ਉਪਲਬਧ ਹੋ ਜਾਵੇਗੀ। ਸੋ ਜਿਨ੍ਹਾਂ ਵੀ ਕੈਂਡੀਡੇਟ ਦਾ ਦਸੰਬਰ 2021 ਦੇ ਵਿੱਚ ਰਿਟਨ ਐਗਜ਼ਾਮ ਹੋਇਆ ਸੀ, ਜਿਨ੍ਹਾਂ ਦਾ ਵੀ ਉਹ ਐਗਜ਼ਾਮ ਪਾਸ ਹੈ, ਸੋ ਉਹਨਾਂ ਨੂੰ ਆਪਣੀ ਟਾਈਪਿੰਗ ਦੀ ਇੰਗਲਿਸ਼ ਅਤੇ ਪੰਜਾਬੀ ਟਾਈਪਿੰਗ ਦੀ ਤਿਆਰੀ ਲਗਾਤਾਰ ਜਾਰੀ ਰੱਖਣੀ ਚਾਹੀਦੀ ਹੈ। ਧੰਨਵਾਦ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਅਤੇ ਸਾਡੀਆਂ ਵੀਡੀਓ ਤੁਹਾਨੂੰ ਇਨਫੋਰਮੇਟਿਵ ਅਤੇ ਜਾਣਕਾਰੀ ਭਰਪੂਰ ਲੱਗ ਰਹੀਆਂ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਹੋਰਨਾਂ ਨਾਲ ਵੀ ਸ਼ੇਅਰ ਕਰੋ।